अस्सलाम वालेकुम जी, की हाल चाल ने सारे दोस्तों के? ठीक ठाक हो, खैर खरीयत दे नाल हो। जिस तरह के सारे दोस्तों नूं पता है कि असी कराची आए हुए हैं साकब भाई दे कोल, और कराची के जिहड़े दोस्त साहिबाब ने पाई ने उन्हां दी मुहब्बत और प्यार जिहड़ा कबूतर भी दिखाने ते इहनूं अंदर ही कहिंदे हवा चलण दी बड़ी ते शौक दे हवाले दे नाल कराची जिहड़ा माशाल्लाह एक बेहतरीन शौक करन दे हवाले नाल और बेहतरीन शौक करवाण दे हवाले नाल पछाणिया जांदा, और बड़े बड़े अच्छे प्लेयर इत्थे मौजूद है। बड़े बड़े रिकॉर्ड कराची दी कबूतर परवरी दे विच लगे हुए है। ते सब तो जिहड़ी दिल पसंद गल इह है कि इत्थे बड़ी मिठी जुबान है, और इत्थे शौक दे हवाले दे नाल बड़े बड़े मतलब नामवर असी राणा साहब और दीगर जिहड़े दोस्त ने बशमूल मेरे कराची असी आ गए, और बहुत सारे दोस्तों के फोन आ रहे हैं कि साड़ी तरफ आओ साड़ी तरफ आओ, लेकिन चूंकि टाइम की कमी है तो अज असी उस्ताद साहब तो चिट्टे चार्जर ना इनू थले लमका ला, जो मैं कहांगा ना उदो एक साइड पर बटन लगा वो दबाना जरा सिग्नल में छड़ दें जी। वालेकुम असलाम जी उस्मान तारक भाई, की हाल है? ठीक ठाक हो, खैर करिए दे बस इतने रखो लमका के, जो मैं दबाओ जरा साइड तो थले लटकन दू कुछ नहीं होंगे इतने बस ठीक है। ओके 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 इतने रह दो मियाँ जी, लटकन दौ थले ही नहीं डिगदी, इतने लटकन दौ ठीक है जी। उस्मान भाई की हाल है? ठीक हो, खैर खैरीए ते जी। बहू अमजद साहब वालेकुम असलाम। खालिद रफीक भाई वालेकुम असलाम। सुलेमान असलम भाई क्या हाल है? ठीक है। शानी सोरता राय फाहद अली खरल जी, दोस्तों असी तो सुनिया सी कि कराची दे विच कोई सर्दी नहीं है, कोई मतलब जड़ा ना नॉर्मल जहा मौसम है, लेकिन दो दिन तो लगातार इतने सर्दी का जड़ा सिलसिला ना वो भरपूर चल रहा है, और अज तो मतलब जड़ी हवा तेज चलती पई है ना वो सर्दी की जिहड़ी कैफियत है उन्होंने जरा तेज़ करती पई है, ते तुहाडी मुलाकात कराने हैं। और सब तो मजे की गल है कि साकब भाई ने शिकार जिहड़ा सी स्पैशल जिहड़ा सी वो साढ़े वास्ते अरेंज किया होया सी, जिहदे विच तलोर और बटेरे तित्तर वगैरह इस तरह दीआं चीज़ां शिकार दे हवाले नाल बड़ी आला मेहमाननवाजी की उस्ताद साकब साहब ने। ठीक हो गया उस्मान भाई, और बड़ी ही खूबसूरत छत साकब भाई ने मेनटेन की, और प्लांटेशन जी तुसी देखो कैसे खूबसूरत गमले लाए है, पौधे लाए है, बड़े खूबसूरत कलर है, और जिहड़ा इन्होंने छत नूं कलर किया वह भी बड़ा खूबसूरत है, और जिहड़ा इन्होंने गमलिया वगैरह नूं किया वह भी बड़ा ही खूबसूरत है, और सफाई का इंतजाम देखो कितना अच्छा है माशाल्लाह, बहुत अच्छी सफाई वगैरह हर चीज़ बड़ी मेनटेन अप टू डेट की थी। नसरुल्ला भट्ट साहब की हाल चाल है? ठीक ठाक हो, खैर खरीयत जी। दानिश भाई जी, दोस्तों तुहाडी मुलाकात कराने हैं। सब तो पहले मुलाकात कराना तुहाडी वर्ल्ड फेमस जनाब उस्ताद राणा मुन्ना साहब ना, और इस तो बाद जिहड़े दीगर दोस्त कराची दे ने उन्हां दे नाल भी तुहाडी मुलाकात करावांगा लम्मा बलम्मा, और फिर तुहानूं शौक भी करावांगा उड्डे हुए कबूतरां दा जिन्हां दी कोई अच्छी परफॉर्मेंस आ रही है, शाम तक बैठदे पए ने, ताकि तुहानूं परकुंदे दा शकल दा रंग दा नसल दा समझ आए कि कराची दी तेज़ हवावां दे विच कराची दे इस मौसम दे विच किहड़े कबूतर शाम तक उड़दे आ जी। दोस्तों राणा साहब वाल कैमरे दा रुख करदे, अस्सलाम वालेकुम राणा साहब, की हाल चाल है जी? ठीक ठाक, खैर करिए। सब तो पहले तो लाइव जिहड़ा बड़ा अजकल तुसी घट आ रहे हो, सारे दोस्त बार बार इको गल पुछदे आ कि राणा साहब लाइव नहीं आ रहे, तो मैं उन्होंने दोस्तों नूं काफ़ी दस्सिया कि कोई जाती मसरूफियात है, कोई कारोबारी मसरूफियात है जिहदी वजह तो बिजी शेड्यूल है, तो कराची तुसी आए हो और साकब शहजाद साहब दे कोल, ते कैसे बंदे ने, कैसे शौकीन ने, और कैसा शौक है इन्हां दा? देखो जी, ये समझ लो कि मैं
मतलब शहरों बाहर जितना भी रहना दे रात को घर चला जाना, जी जी तुसी भी इस गल दे वाकफ हो, हाँ जी, हाँ जितने जी, भी गए हाँ हैं जी जी निकल गए हैं घर जी जी जो मर्जी हो। जी ते थी खास लगाओ कराची दे विच ऐसे मेहमान नवाज ऐसे दोस्त, मतलब इंज नहीं लगता कि यार तुसी अपनी फैमिली तो बाहर बैठे हो? कोई शक नहीं, मतलब जम्मिया दे बंदा कठे नहीं हुंदा भरा दे सके, लेकिन इंज दा इत्थे माहौल आ के दिल लग जांदा ना जिंदाबाद बहुत जीव अपने घर च बैठे हैं। कोई शक नहीं। ते देखो कुकिंग कर रहे हैं, हाँ जी, शौक कर रहे हैं, गेट टुगेदर कर रहे हैं, पका रहे, शौक कर रहे, जोड़े ला रहे, हाँ जी, ते ए दिल लगी दी गल है, दिल लगी दी बिल्कुल सही गल है कि किते किते सैर करन मैं निकला ना होना तुहानू भी पता जी, एक दो दिन हाँ जी, ते बाकी कारोबारी मशरूफियत ते जो हालात मुल्क दे तुहानू पता दुनिया दा हर बंदा ही अफरा तफरी दे विच चल रही जिंदगी सब जी जी, अल्लाह पाक सब ते अपनी रहमत करे, आमीन आमीन। ते माशाल्लाह कराची दे विच जितने दोस्त अहबाब जितने शौकीन जितने बंदियां नूं मैं मिलिया जी, मतलब उहनां दी जिहड़ी मेहमान नवाजी मतलब नाकाबले फरामोश है, जिंदाबाद बिल्कुल। सरे फहरिस्त मेरा भरा साकिब शहजाद, हाँ जी, इंशाअल्लाह ताला मैं इत्थे बह के कबूतर उड़ा लिया इंशाअल्लाह बह के, और इंशाअल्लाह ताला कोशिश मेरी होएगी कि मैं इन्हां नूं चैंपियन कराची बनावा इंशाअल्लाह। जिस काम दे विच मैं जिंदगी दी कोशिश कीती आज तक मेरी रुकी नहीं जी जी, और इंशाअल्लाह ताला मेरा ख्याल है कि जितने मुखलिस और साफ गो और अंदरों साफ बंदे ये ने इना दे दोस्त इना दा हलका है बाबे खुद मतलब ऐसे बंदे आ के भुलण वाली शख्सियात इना दी कोई भी नहीं है, बिल्कुल ठीक, मतलब ठीक। मैं इना दा बड़ा मशकूर हाँ इना दी मेहमान नवाजी दा, और सुबह साडी फ्लाइट इंशाअल्लाह ताला असीं निकल जाणा जी, ते मैं इना नू 10 क वारी दावत दे चुकिया पंजाब दी ਕਿ ਯਾਰ ਅਸੀਂ ਪੰਜਾਬ ਵਾਲੇ ਵੀ ਬੜੇ ਅੱਛੇ ਆ ਤੁਹਾਡੀ ਮਿਹਰਬਾਨੀ ਜੀ, ਤੁਸੀਂ ਪੰਜਾਬ ਆਓ, ਪੰਜਾਬ ਆਓ, ਬਲਕਿ ਇਹ ਵੀ ਪੰਜਾਬੀ ਨੇ, ਤੁਸੀਂ ਪੰਜਾਬ ਆਓ ਹਮਾਰੇ ਲਾਇਕ ਕੋਈ ਬਾਤ ਹੋ ਤੋ ਆਪ ਜੈਨ ਸਾਹਿਬ ਕੋ ਬਤਾ ਦੇ ਇਨਸ਼ਾਅੱਲਾ ਤਾਲਾ, ਕਬੂਤਰਬਾਜ਼ੀ ਕੇ ਬਾਰੇ ਮੇ, ਕਬੂਤਰ ਪਰਵਰੀ ਕੇ ਬਾਰੇ ਮੇ ਆਪ ਹਮੇ ਜੋ ਪੁੱਛੇਂਗੇ ਇਨਸ਼ਾਅੱਲਾ ਤਾਲਾ ਬੇਲੋਸ ਆਪਕੋ ਬਤਾਏਗੇ ਇਨਸ਼ਾਅੱਲਾ ਇਨਸ਼ਾਅੱਲਾ। तमाम दोस्तों का, तमाम फॉलोअर्स का, तमाम फैंस का जिसने सलाम किया अस्सलाम वालेकुम, जिसने मैं जो नहीं सलाम कर से उन्हें अस्सलाम वालेकुम कहता हूँ, और हमारे लिए दुआ करें सीजन 2022 के लिए। अल्लाह हाफिज़ जी। दोस्तों मैं मुलाकात करवाना थोड़ी हूँ वन एंड ओनली कराची दे विच शौक दे हवाले ना या दोस्ती दे हवाले ना या दोस्ती दी मिसाल दे हवाले ना, साडे दिलां दी धड़कन है, साडा वड्डा भाई है जिहदी चाहत जिहदी मुहब्बत जिहदा प्यार और जिहदी मेहमान नवाजी बेमिसाल है उस्ताद साकिब शहजाद साहब। अस्सलाम वालेकुम साकिब भाई, की हाल चाल है साकिब भाई? ठीक हो साकिब भाई? माशाल्लाह असीं तुहाडे कोल कराची आ जांदे आ ते कराची आ के सानूं इंज नहीं लगदा कि जिस तरह मतलब कि असीं कराची फिरने, सानूं इस तरह ही लगदा जिस तरह असीं अपने पंजाब दे विच आ, अपने शहर दे विच आ। सब तो पहले तो तुहाडी मेहमान नवाजी दा और तुहाडी देखो मेरी गल सुनो, तुसी मेरे भाई हो जी, कबूतरबाज नूं इक साइड ते कर दो जी, इत्थे इक दिल लगी है, इक भरा बंदी है जी जी, मतलब समझ लो कि एक घुमण साहब हो गया जी जी, गिल हो गया, बारोई हो गया, मतलब राणा साहब हो गया, इत्थे कबूतरबाज दा कोई चक्कर नहीं, साडी इक भरा बंदी जी, कबूतरबाजी ए जाने दे दा कम जाने। ਠੀਕ ਹੋ ਗਿਆ, ਠੀਕ ਹੋ ਗਿਆ। ਅੱਛਾ ਸ਼ੌਕ ਦੇ ਹਵਾਲੇ ਨਾਲ ਰਾਣਾ ਸਾਹਿਬ ਨੂੰ ਕੈਸਾ ਤੁਸੀਂ ਪਾਇਆ? ਆਖਿਰ ਤੁਸੀਂ ਇਹਨਾਂ ਨੂੰ ਆਪਣੇ ਕਬੂਤਰ ਵੀ ਦਿਖਾਏ, ਸਾਰਾ ਬੜੀਆਂ ਤਬਾਦਲਾ ਖਿਆਲ ਵੀ ਹੋਏ ਰਾਣਾ ਸਾਹਿਬ ਦੀ ਗੁਫ਼ਤਗੂ ਤੋਂ, ਤੁਸੀਂ ਕੀ ਜਾਇਜ਼ਾ ਲਿਆ ਸ਼ੌਕ ਦੇ ਬਾਰੇ? ਸ਼ੌਕ ਕੀ ਹੈ, ਛਾਤੀ ਇਹਨਾਂ ਦੀ, ਇਹ ਜਾਣਨ ਦਾ ਕੰਮ ਜਾਣੇ, ਬਿਲਕੁਲ ਠੀਕ, ਬਿਲਕੁਲ ਸਹੀ ਨਾ, ਕਿ ਮਤਲਬ ਕੋਈ ਉਹ ਚੱਕਰ ਹੀ ਨਾ ਹੈ ਕਿ ਇਹਨਾਂ ਨੂੰ ਸਭ ਪਤਾ ਕਿ ਇੱਥੇ ਆ ਪਿਆ ਆ ਪਿਆ, ਜੋ ਚਾਹੀਦਾ ਉਹ ਆ ਜਾਂਦਾ ਹੈ, ਜੋ ਨਹੀਂ ਚਾਹੀਦਾ ਉਹ ਕੱਢ ਦਿੰਦੇ ਆ ਜੀ। ਬਿਲਕੁਲ ਠੀਕ, ਬਿਲਕੁਲ ਠੀਕ, ਇਹ ਮਤਲਬ ਕੋਈ ਇੰਡ ਦੀ ਗੱਲ ਹੀ ਕੋ ਨਹੀਂ ਹੈ। ਤਿਆਰੀ ਕੈਸੀ ਜਾ ਰਹੀ ਤੁਹਾਡੀ? ਤਿਆਰੀ ਬਸ ਅੱਲਾ ਦਾ ਸ਼ੁਕਰ ਹੈ, ਬਸ ਕੋਸ਼ਿਸ਼ ਕਰਨੇ ਪਏ ਜੀ, ਬਾਕੀ ਸਭ ਉੱਤੇ ਉਹਦੀ ਨਜ਼ਰ ਜਿਹੜੇ ਜਿੰਦਾਬਾਦ। ਠੀਕ ਹੋ ਗਿਆ। ਲਓ ਜੀ ਦੋਸਤੋ, ਇਹ ਉਮਰ ਭਾਈ ਨੇ
कबूतर बाहर कड़न लई या कोई ऐसी कोई तानू कोई इंस्ट्रक्शन ते नहीं देंदे तुसी अपनी मर्जी कर दे कोई ऐसी गल नहीं कोई अपनी छत है माशाल्लाह और उस खुद कहंदे ने कोई ऐसा कप नहीं जेड़ा छड़ना नहीं हर कप च शो करना हर दफ च शो करना हर ग्रुप च शो करना जी सारे अपने भाई ने शौकीन हां सब ने असी शो करना जेड़ा भाई प्यार मोहब्बतना शो करेगा असी इंशाल्लाह उन्हें शो के लिए हर टाइम तैयार बैठे हैं क्या बात है माशाल्लाह कबूतर रखे उड़ावन लई दाना पानी लई सिर्फ उड़ान लई रखे जिंदा इख्तलाफ नहीं शौक इख्तलाफ नहीं शौक सिर्फ मोहब्बत और प्यार दा शौक है बिल्कुल ठीक जी दोस्तों हुण साडे नाल इत्थे फैसलाबाद तो साडे वड्डे भाई है साडे नाल हमेशा साडी टीम दा माशाल्लाह एक सरमाया साडी टीम दा सरताज है और साडे कबूतरबाजी नहीं कबूतरबाजी तो हटके भी साडी हर जगह रहनुमाई करदा है ते उस्मान घुमण माशाल्लाह बड़ा प्यार वाला बंदा मियां एक मिनट जरा होल्ड करना अस्सलाम वालेकुम घुमण साहब की हाल चाल है भजन ठीक ठाक हो खैर करे कुमन साहब बड़ी जिंदगी तुहाडी हो गई यारी दोस्ती सारी जिंदगी असीं देखदे आ रहे हैं 20 साल मैनूं तुहानूं देखदे हो गए यारी दोस्ती दे विच अपना टाइम गुजारदे आ और इस दे नाल नाल यारी दोस्ती दे नाल नाल मुख्तलिफ शोभा दे नाल तुहाडा तलकात है साकब भाई दी शख्सियत दे वाले ना की कहना चाहोगे अज माशाल्लाह 100 बंदे दे करीब जिहड़ा ना बंदा सानूं देख रिहा 68 बंदे दे साडे वड्डे भाई आ एक साडा फैसलाबाद घर आ कराची च साडा सेकंड हाउस आ पूरी जिंदगी अदा करांगे इन्हां दे घर च साडे घर च कोई फर्क नहीं जी जबरदस्त जबरदस्त माशाल्लाह जी दोस्तो ऐ साकब भाई दे बड़े खास उल खास बंदे ने गिल भाई ने भरा ने और ये शौक दे विच मतलब इन्हां दा कबूतरां दा शौक ते नहीं है लेकिन साकब भाई दे दे नाल नाल ए मतलब हर तरह दी सपोर्ट साकब भाई नू करदे अस्सलाम वालेकुम जी अस्सलाम वालेकुम की हाल चाल ने भाई ठीक ठाक खालिद गिल साहब बस सर तुहाडे सामने महफिल लगी है बैठे हैं अल्लाह दे रास्ते दे कोई इशू नहीं है जी जिन्ने भरा वेख अच्छा सर अस्सलाम वालेकुम वालेकुम सर अच्छा गिल साहब मैनूं एक गल दसना के तुहाडा कबूतरां दे नाल तअल्लुक कोई नहीं कबूतर दा तुहानूं पता कोई नहीं लेकिन तुसी साकब भाई दे नाल मोढे नाल मोढा ला के रखदे हो शौक दे विच तुहानूं कैसा लगदा है शौक वैसे नहीं शौक ते बहुत अच्छा लगदा है बस कुछ ऐसी चीजां जिहदी वजह नाल मैं जनून दे हवाले ना की देखिया तुसी मैं कहना वा के जनून दी कुदरती है लालच वास्ते नहीं बेलोस ਬਿਲਕੁਲ ਠੀਕ ਇਹਨਾਂ ਦੀ ਖਿਦਮਤ ਐਸੀ ਹੈ ਕਿ ਮੈਂ ਕਹਿੰਦਾ ਜਿੰਨਾ ਨਾ ਕਿ ਇਨਸਾਨ ਨੂੰ ਦਿਲੀ ਮੁਹੱਬਤ ਹੁੰਦੀ ਹੈ ਕਿਸੇ ਚੀਜ਼ ਦਾ ਜੀ ਜੀ ਤੇ ਇਹਨਾਂ ਨੂੰ ਸਮਝ ਲੈ ਨੈਚੁਰਲੀ ਤੌਰ ਤੇ ਇੱਕ ਕਬੂਤਰ ਵਾਂਗ ਸ਼ੌਕ ਨਹੀਂ ਨਾ ਦਿਲੀ ਮੁਹੱਬਤ ਹੈ ਨਾਲ ਜੀ ਸਾਕਬ ਭਾਈ ਲਈ ਕੀ ਕਹਿਣਾ ਚਾਹੋਗੇ ਕੋਈ ਐਸੇ ਅਲਫਾਜ਼ ਜਿਹੜੇ ਮਤਲਬ ਰਿਕਾਰਡ ਹੋ ਜਾਣ ਰਿਕਾਰਡ ਕੀ ਹੈ ਕਿ ਕਬੂਤਰ ਜਦੋਂ ਨਵੇਂ ਨਵੇਂ ਸਟਾਰਟ ਕੀਤੇ ਤੇ ਮੈਂ ਵੇਖਿਆ ਕਿ ਪਾਕਿਸਤਾਨ ਦੇ ਕਿਹੜੇ ਕਿਹੜੇ ਕੋਨੇ ਤੋਂ ਜਾ ਕੇ ਕਬੂਤਰ ਨਹੀਂ ਖਰੀਦੇ ਜੀ अच्छा जी कोई पिंड कोई शहर कोई जगह हर जगह तो कबूतर माशाल्लाह ले रहे हैं जोड़े बनाए ने पर को बड़ी मेहनत की थी जी मेहनत करके पूरी छत जड़ी ना गई यारी दोस्ती दे वाले ना साकब ली कोई दो जुमले कहने जाओ सर वो ते फिर मेरे को अल्फाज ही नहीं है हाय क्या बात है क्या बात है जी दोस्तों ये दो जिस्म एक जान है खालिद गिल और साकब शहजाद और इस तो बाद असी अपने छोटे भाई आसिफ फरीदी लावांगे ये राणा साहब दे राइट हैंड ने और माशाल्लाह लाल बुलियां दे कबूतर इन्होंने भी काफी जोड़े बना ले और बहुत अच्छे कबूतर इन्होंने उड़ रहे अस्सलाम वालेकुम फरीदी भाई की हाल चाल है जी ठीक हो खैर खरीयत फरीदी भाई तुसी भी माशाल्लाह साकब भाई ना मिल रहे हो शौक देख रहे हो खुडे देख रहे हो ते कैसे तुहानू कबूतर कैसे लगे और सिस्टम कैसा लगा
ਬੜਾ ਅੱਛਾ ਜੀ ਸਾਡੇ ਨਿਜ਼ਾਮ ਦੇ ਹਿਸਾਬ ਨਾਲ ਬਿਲਕੁਲ ਸਹੀ ਹੈ ਪੈਂਦਾ ਰੇਟ ਹੈ ਸਭ ਕੁਛ ਔਰ ਉਹ ਜਿਹੜਾ ਉਮਰ ਹੈ ਮਾਸ਼ਾਅੱਲਾ ਇੱਥੇ ਖਲੀਫਾ ਹੈ ਛੱਤ ਦਾ ਇੰਚਾਰਜ ਹੈ ਉਹਦੇ ਵਾਲੇ ਨਾਲ ਕੀ ਕਹਿਣਾ ਚਾਹੋਗੇ ਕਿ ਅੱਛੇ ਨੇ ਸਮਝਦਾਰ ਨੇ ਜਿਸ ਤਰ੍ਹਾਂ ਕੋਈ ਦੱਸ ਰਹੇ ਨੇ ਮਿਹਨਤ ਕਰ ਰਹੇ ਨੇ ਉਸੇ ਤਰੀਕੇ ਨਾਲ ਇਨਸ਼ਾਅੱਲਾ ਅੱਲਾ ਪਾਕ ਇੱਜ਼ਤ ਦੇਗਾ ਜੀ ਇਨਸ਼ਾਅੱਲਾ ਇਨਸ਼ਾਅੱਲਾ ਮਾਸ਼ਾਅੱਲਾ ਚੈਂਪੀਅਨ ਹੈ ਇਨਸ਼ਾਅੱਲਾ ਇਨਸ਼ਾਅੱਲਾ ਲੋ ਜੀ ਇੱਕ ਇਹ ਸਾਕਬ ਭਾਈ ਦੇ ਬੜੇ ਪਿਆਰ ਵਾਲੇ ਦੋਸਤ ਨੇ ਗਰੁੱਪ ਦੇ ਸਾਥੀ ਨੇ ਮਲਕ ਸਾਹਿਬ ਨੇ ਅਸਲਾਮ ਅਲੈਕੁਮ ਭਾਈ ਜਾਨ ਕੀ ਹਾਲ ਚਾਲ ਹੈ ਭਾਈ ਜਾਨ ਠੀਕ ਹੈ ਆਪਕਾ ਪੂਰਾ ਨਾਮ ਕਿਆ ਹੈ ਭਾਈ ਜਾਨ ਨਵੀਦ ਮਲਕ ਸਾਹਿਬ ਨਵੀਦ ਭਾਈ ਕੈਸਾ ਲੱਗ ਰਿਹਾ ਆਪਕੋ ਸ਼ੌਕ ਆਪ ਕਬੂਤਰੋ ਕਾ ਸ਼ੌਕ ਤੋ ਨਹੀਂ ਹੈ ਲੇਕਿਨ ਇਹ ਕਿ ਮਤਲਬ ਆਪ ਆ ਕੇ ਦੇਖਤੇ ਹੈ ਸਾਰਾ ਕੁਛ ਇਨਕੇ ਸਾਥ ਔਰ ਕਬੂਤਰ ਵੀ ਦੇਖ ਰਹੇ ਸਾਰਾ ਮਾਮਲਾ ਕੈਸਾ ਲੱਗਤਾ ਹੈ ਯੇ ਜਨੂਨ ਆਪਕੋ ਸਾਰੇ ਜਾਣਦੇ ਨੇ ਬਾਬਾ ਤਾਰਕ ਨਾਥ ਅੱਛਾ ਜੀ ਲੇਕਿਨ ਉਹ ਉਮਰ ਦੇ ਵਾਲੇ ਸਾਹਿਬ ਨੇ ਸਾਡੇ ਵਾਲਦਾਂ ਨੂੰ ਜਗ੍ਹਾ ਦੇਣੇ ਜੀ ਮਾਸ਼ਾ ਮਤਲਬ ਸਮਝ ਲਓ ਕਿ ਉਮਰ ਇੱਕ ਘਰ ਹੈ ਦੋ ਜਗ੍ਹਾ ਨੇ ਜਿੱਥੇ ਮੈਂ ਮੂੰਹ ਚੁੱਕ ਕੇ ਕੰਮ ਕਹਿਣਾ ਕਿ ਇੱਕ ਕਸੂਰ ਹੈ ਜੀ ਇੱਕ ਹੈ ਮੇਰਾ ਘਰ ਹੈ ਫੈਸਲਾਬਾਦ ਤੇ ਉਸਤਾਦ ਹਰੀ ਨੇ ਉਸਤਾਦ ਮੁਸਤਵਾਰੀ ਪੂਰਾ ਪਾਕਿਸਤਾਨ ਜਾਣਦਾ ਕਿ ਮੇਰੇ ਉਸਤਾਦ ਨੇ ਜੀ ਮਾਸ਼ਾਅੱਲਾ ਕੋਈ ਮਤਲਬ ਕਿ ਮੈਨੂੰ ਜੋ ਚਾਹੀਦਾ ਮੈਂ ਉਹਨਾਂ ਨੂੰ ਕਦੇ ਝਿਜਕਿਆ ਨਹੀਂ ਆ ਜੋ ਚਾਹੀਦਾ ਕਹਿ ਹੜਨਾ ਕਿ ਮੈਨੂੰ ਚਾਹੀਦਾ ਠੀਕ ਹੋ ਗਿਆ ਸਰ ਆਪਾਂ ਨੂੰ ਦੋ ਹੀ ਚੱਕਰ ਨੇ ਕਿ ਜਾਂ ਚਾਹੀਦਾ ਜਾਂ ਨਹੀਂ ਚਾਹੀਦਾ ਜੀ ਠੀਕ ਹੋ ਗਿਆ ਸਰ ਜੀ ਮਾਸ਼ਾਅੱਲਾ ਤੇ ਬਾਕੀ ਇਨਸ਼ਾਅੱਲਾ ਕਸੂਰ ਵਾਲੀ ਵੀ ਛੱਤ ਇੱਕ ਟਾਈਮ ਆਏਗਾ ਓਪਨ ਕਰਾਂਗੇ ਜੀ ਉੱਥੋਂ ਸ਼ੋਕ ਕਰਾਂਗੇ ਇਨਸ਼ਾਅੱਲਾ ਲੇਕਿਨ ਉਹਦੇ 'ਚ ਹਾਲੇ ਥੋੜ੍ਹਾ ਵਕਤ ਹੈ ਜੀ ਠੀਕ ਹੋ ਗਿਆ ਲੋ ਜੀ ਦੋਸਤੋ ਇੱਕ ਹੋਰ ਸਾਡੇ ਬੜੇ ਮੁਹੱਬਤ ਵਾਲੇ ਭਾਈ ਨੇ ਔਰ ਸਾਡੀ ਖੁਸ਼ਕਿਸਮਤੀ ਇਹ ਹੈ ਕਿ ਇਹਨਾਂ ਦਾ ਤਲਕ ਵੀ ਫੈਸਲਾਬਾਦ ਦੇ ਨਾਲ ਹੈ ਔਰ ਮੈਂ ਇੰਨਾ ਮਿੱਠਾ ਇੰਨਾ ਪਿਆਰ ਵਾਲਾ ਇੰਨਾ ਨਫੀਸ ਇੰਨਾ ਪੋਲਾਈਡ ਔਰ ਇੰਨਾ ਮਿਹਰਬਾਨ ਦੋਸਤ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਬਾਬਰ ਬਾਈ ਦੀ ਸ਼ਕਲ ਦੇ ਵਿੱਚ ਅਸਲਾਮ ਵਾਲੇਕੁਮ ਬਾਬਰ ਬਾਈ ਸਲਾਮ ਜਨਾਬ ਬੜੀ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਨਹੀਂ ਸਰ ਪਿਆਰ ਇੰਨੀ ਮੁਹੱਬਤ ਦੇਣ ਦਾ ਨਹੀਂ ਸਰ ਤਾਬੇਦਾਰ ਸਰ ਤੁਸੀਂ ਫੈਸਲਾਬਾਦ ਦੇ ਉਹ ਤੁਹਾਡੇ ਨਾਲ ਦੋ ਦਿਨ ਤੋਂ ਤਿੰਨ ਦਿਨ ਤੋਂ ਅਸੀਂ ਲਗਾਤਾਰ ਮਤਲਬ ਗੈਟ ਟੂਗੈਦਰ ਹੋ ਰਹੀ ਹੈ ਬੈਠ ਰਹੇ ਹਾਂ ਉੱਠ ਰਹੇ ਹਾਂ ਤੇ ਯਕੀਨ ਕਰੋ ਕਿ ਵੀ ਦਿਲ ਖੁਸ਼ ਹੋ ਜਾਂਦਾ ਤੁਹਾਡੇ ਨਾਲ ਮਿਲ ਕੇ ਸਰ ਆਪਣਾ ਵੀ ਇਹ ਕਿ ਤੁਹਾਡੇ ਜੇ ਭਰਾਵਾਂ ਨਾਲ ਮਿਲ ਕੇ ਯਕੀਨ ਕਰੋ ਦਿਲ ਜਿਹੜਾ ਹੈ ਬਿਲਕੁਲ ਬਾਗ ਬਾਗ ਹੋ ਜਾਂਦਾ ਜਿੰਦਾਬਾਦ ਤੇ ਸਾਕਬ ਸ਼ਹਿਜ਼ਾਦ ਸਾਹਿਬ ਦੇ ਵਾਲੇ ਨਾਲ ਕੀ ਕਹੋਗੇ ਸ਼ੌਕ ਦੇ ਵਾਲੇ ਨਾਲ ਤੁਹਾਨੂੰ ਸ਼ੌਕ ਤੇ ਨਹੀਂ ਹੈ ਲੇਕਿਨ ਕਬੂਤਰਾਂ ਦੇ ਇਸ ਸ਼ੌਕ ਨੂੰ ਤੁਸੀਂ ਕਿਸ ਰੰਗ 'ਚ ਦੇਖ ਰਹੇ ਹੋ ਮੈਂ ਵੇਖਿਆ ਸਾਕਬ ਭਾਈ ਦਾ ਈਵਨ ਸ਼ੌਕ ਨਹੀਂ ਜਨੂਨ ਹੈਗਾ ਕਬੂਤਰਬਾਜ਼ੀ ਅੱਛਾ ਜੀ ਔਰ ਮਾਸ਼ਾਅੱਲਾ ਬੜੇ ਆਪਣੇ ਪੂਰੇ ਜਿਹੜੇ ਨਾ ਫੋਰਸ ਔਰ ਬੜੇ ਜਨੂਨ ਨਾਲ ਕੰਮ ਕਰਦੇ ਨੇ ਬੜਾ ਇਹਨਾਂ ਨੂੰ ਨਾ ਪੂਰਾ ਪਤਾ ਵੀ ਹੈ ਸਾਰੀ ਚੀਜ਼ ਦਾ ਜੀ ਆਪਣੀ ਦੁਆ ਅੱਲਾਹ ਤਾਲਾ ਨੂੰ ਕਾਮਯਾਬ ਕਰੇ ਆਮੀਨ ਸੁਮਾ ਬਹੁਤ ਅੱਗੇ ਲੈ ਕੇ ਜਾਏ ਆਮੀਨ ਆਮੀਨ ਸਾਰੀਆਂ ਦੁਆਵਾਂ ਭਾਈ ਜੀ ਮਾਸ਼ਾਅੱਲਾ ਸਾਕਬ ਦਾ ਹਾਕ ਕਬੂਤਰ ਉਮਰ ਜੀ ਦੋਸਤੋ ਮੈਂ ਹੁਣ ਤੁਹਾਨੂੰ ਸ਼ੌਕ ਕਰਾਨਾ ਜੀ ਕਬੂਤਰਾਂ ਦਾ ਔਰ ਇਹ ਦੋਸਤ ਹਾਂ ਜੀ ਖੂਬਸੂਰਤ ਛੱਤ ਔਰ ਰਾਤ ਦਾ ਮੰਦਰ ਦਿਨ ਚੜਿਆ ਹੋਇਆ ਇੱਥੇ ਬਿਲਕੁਲ 100% ਮਾਸ਼ਾਅੱਲਾ ਮਾਸ਼ਾਅੱਲਾ ਆਓ ਜੀ ਦੋਸਤੋ ਮੈਂ ਹੁਣ ਤੁਹਾਨੂੰ ਸ਼ੌਕ ਕਰਾਨਾ ਉਮਰ ਬਾਈ ਤੁਸੀਂ ਨਾ ਜੋੜਾ ਥੋੜਾ ਫੜਨਾ ਨਾ ਤੁਸੀਂ ਮੈਨੂੰ ਨਾ ਸਭ ਤੋਂ ਪਹਿਲੇ ਫੜਾਓ ਮਾਦੀ ਆ ਜਾਓ ਫਿਰ ਹਾਂਜੀ ਉਮਰ ਸਾਹਿਬ ਜੀ ਉਸਤਾਦ ਮੋਹਤਰਮ ਸ਼ੌਕ ਕਰੋ ਦੋਸਤਾਂ ਨੂੰ ਵੀ ਸ਼ੌਕ ਕਰਾਓ ਹਾਂਜੀ ਸਮਾਨ ਭਾਈ ਥੋੜਾ ਜਿਹਾ ਦੇਣਾ ਜੀ ਜੀ ਦੋਸਤੋ ਇਹ ਨਾਲ ਨਾਲ ਕਮੈਂਟਸ ਵੀ ਚੱਲਣਗੇ ਔਰ ਨਾਲ ਨਾਲ ਤਬਾਦਲਾ ਖਿਆਲ ਵੀ ਹੋਏਗਾ ਨਾਲ ਨਾਲ ਪਰ ਵੀ ਤੁਸੀਂ ਦੇਖੋ ਇਹ ਚੰਦ ਇੱਕ ਉਹ ਜੋੜੇ ਨੇ ਜਿਨ੍ਹਾਂ ਦਾ ਸਾਕਬ ਬਾਈ ਦੀ ਛੱਤ 'ਤੇ ਬਹੁਤ ਅੱਛਾ ਰਿਜ਼ਲਟ ਆ ਰਿਹਾ ਤਾਂ ਜੀ ਅੱਖ ਦਿਖਾਓ ਜ਼ਰਾ ਪਰਲੇ ਅੱਜ ਫੜੋ ਕਬੂਤਰ ਮੇਰੇ ਖਿਆਲ ਚ ਇਹਨਾਂ ਦੀ ਛੱਤ ਤੋਂ ਬਾਅਦ ਮੇਰੀ ਛੱਤ ਵਾਹਿਦ ਹੋ ਗਈ ਜਿੱਥੇ ਇਹਨੇ ਲਾਲ ਬੁਣੀ ਆ ਤਾਂ ਫਰਾਂਸੀ ਆ ਬਿਲਕੁਲ ਠੀਕ ਸ਼ੌਕ ਕਰਾਓ ਜੰਮੂ ਜੰਮੂ ਵੀ ਹੈ ਮਾਸ਼ਾਅੱਲਾ ਮਾਸ਼ਾਅੱਲਾ ਦੋ ਕਬੂਤਰ
ਗਹਿਰਾਈ ਅੰਦਰ ਨਹੀਂ ਔਰ ਇਹੀ ਸ਼ੌਕ ਆ ਹੋਰ ਕੀ ਆ ਇਹੀ ਸ਼ੌਕ ਇਹੀ ਸ਼ੌਕ ਮਾਸ਼ਾਅੱਲਾ ਜੀ ਰਾਣਾ ਸਾਹਿਬ ਕੋਈ ਹੋਰ ਦਿਖਾਓ ਉਹਦਾ ਕਬੂਤਰ ਇਹ ਬਟੇਰਾ ਕਬੂਤਰ ਦੇਖੋ ਜੀ ਦੋਸਤੋ ਕਬੂਤਰਬਾਜ਼ੀ ਸਿਖਾਣ ਵਾਲੀ ਕਿਤਾਬ ਆ ਮੈਂ ਮਜ਼ਾਕ ਨਹੀਂ ਕਰ ਰਿਹਾ ਸਾਰੇ ਦੋਸਤ ਦੇਖ ਲਓ ਇਹ ਦੇਖੋ ਇਹ ਚੀਜ਼ ਦੇ ਕੱਟ ਦੇਖ ਰਹੇ ਹੋ ਅੰਦਰ ਇੱਥੋਂ ਦੋ ਧਾਰੀ ਇਹ ਆ ਦੋ ਧਾਰੀ ਜਿਹੜੀ ਮੈਂ ਗੱਲ ਕਰਦਾ ਹੁੰਦਾ ਇਹ ਇੱਥੇ ਆਈ ਹੋ ਇਹ ਪਰ ਖੋਲਣਾ ਜਦੋਂ ਵੀ ਖੋਲਣਾ ਇੱਧਰ ਲਾ ਇਹ ਦੇਖੋ ਹਾਂਜੀ ਠੀਕ ਹੈ ਜੀ ਬਹੁਤ ਖੂਬ ਉਹ ਵਾਈਬ੍ਰੇਸ਼ਨ ਵੀ ਬੜੀ ਹੈ ਜਿਸ ਵਾਈਬ੍ਰੇਸ਼ਨ ਨੂੰ ਮੈਂ ਖੈਰ ਕਿਸੇ ਕਾਊਂਟਿੰਗ 'ਚ ਨਹੀਂ ਲਿਆਉਂਦਾ ਜੈਨੂਅਨ ਲੇਕਿਨ ਜਿੱਥੋਂ ਪਰ ਤੁਰ ਰਿਹਾ ਨਾ ਬਗਲ ਤੋਂ ਜੀ ਕਮਾਲ ਆ ਔਰ ਐਂਡ ਤੱਕ ਕਮਾਲ ਚੱਲ ਰਿਹਾ ਔਰ ਇਹ ਦੇਖੋ ਇਸ ਕਬੂਤਰ ਦਾ ਕਲਰ ਔਰ ਇਹਦੀ ਆਈਜ਼ ਦਾ ਕਲੋਜ਼ ਅਪ ਦਾ ਨਿਸ਼ਾਨਾ ਲਓ ਜੀ ਮਾਸ਼ਾਅੱਲਾ ਜ਼ਬਰਦਸਤ ਬਰੀਡਰ ਰਿੰਗ ਹੈ ਨਵੀਦ ਅੰਸਾਰੀ ਬਾਈ ਵਾਲੇਕੁਮ ਅਸਲਾਮ ਹੈ ਬਹੁਤ ਰਾਣਾ ਸਾਹਿਬ ਤੁਹਾਡੇ ਨਾਲ ਮੁਹੱਬਤ ਕਰਦੇ ਨਵੀਦ ਸਾਹਿਬ ਬਹੁਤ ਸ਼ੁਕਰੀਆ ਯਾਰ ਮਾਸ਼ਾਅੱਲਾ ਉਸਤਾਦ ਜੀ ਜੀ ਦੋਸਤੋ ਤੁਸੀਂ ਮਾਸ਼ਾਅੱਲਾ ਕਬੂਤਰ ਤੋਂ ਅੱਛੇ ਦੇਖੇ ਆ ਬਸ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਸੀ ਕਿ ਤੁਹਾਨੂੰ ਜਿਹੜੇ ਇੱਥੇ ਦੇ ਰਿਜ਼ਲਟਡ ਕਬੂਤਰ ਆ ਉਹਨਾਂ ਦਾ ਸ਼ੌਕ ਕਰਾਵਾਂ ਜਿਨ੍ਹਾਂ ਦੇ ਵਿੱਚ ਇਹ ਕੁਛ ਕਬੂਤਰ ਨੇ ਜਿਨ੍ਹਾਂ ਦੇ ਬੱਚੇ ਔਰ ਮੁੰਨਾ ਬਾਈ ਔਰ ਉਸਤਾਦ ਮੁਸਤਫਾ ਸਾਹਿਬ ਇਹ ਤਿੰਨ ਉਸਤਾਦਾਂ ਦੇ ਹੱਥ ਦੇ ਲੱਗੇ ਹੋਏ ਕਬੂਤਰਾਂ ਦੇ ਜੋੜੇ ਮਾਸ਼ਾਅੱਲਾ ਜਿਨ੍ਹਾਂ ਦੇ ਬਿਹਤਰੀਨ ਰਿਜ਼ਲਟ ਆ ਰਹੇ ਮਾਸ਼ਾਅੱਲਾ ਮਾਸ਼ਾਅੱਲਾ ਜੀ ਸਰ ਜੀ ਅੱਖ ਦਾ ਹੋਰ ਆਨਸਰ ਦੂਸਰੇ ਹੱਥ 'ਚ ਫੜੋ ਜੀ ਦੋਸਤੋ ਇਹ ਦੇਖੋ ਮਾਸ਼ਾਅੱਲਾ ਕਮੱਗਰ ਕਬੂਤਰ ਨੇ ਸਾਕਬ ਬਾਈ ਦੇ ਕੋਲ ਇਹਦਾ ਨਾਂ ਸ਼ਹਿਜ਼ਾਦਾ ਪਾਇਆ ਸਾਕਬ ਬਾਈ ਪੰਦਰਾਂ ਨੰਬਰ ਸਨਸ਼ਾਈਨ ਖੋਲੋ ਜੀ ਕੁੰਦਾ ਫਰਾਂਸਾ ਜੀ ਉਸਤਾਦ ਰਾਣਾ ਮੁੰਨਾ ਸਾਹਿਬ ਦੀ ਤਰਫੋਂ ਫਰਾਂਸਾ ਕਬੂਤਰ ਤੋਹਫਾ ਜਿਹੜਾ ਆਇਆ ਬੜੇ ਅੱਛੇ ਪਾਰਕ ਹੁੰਦੇ ਲੱਗੇ ਕਮਾਲ ਦੀਆਂ ਕਟਾਈਆਂ ਨੇ ਬਹੁਤ ਅੱਛੇ ਅੰਦਰੋਂ ਬਾਹਰੋਂ ਚੰਗਾ ਕਿਆ ਹਾਂਜੀ ਬਹੁਤ ਖੂਬ ਜੀ ਦੋਸਤੋ ਅੱਖ ਦੇਖੋ ਤੁਸੀਂ ਰਾਤ ਦਾ ਵਕਤ ਹੈ ਲੇਕਿਨ ਤੁਸੀਂ ਦੇਖੋ ਕਿ ਅੱਖ ਦੇ ਅੰਦਰ ਜਿਹੜੇ ਰਿੰਗ ਹੈ ਔਰ ਅੱਖ ਦੀ ਜ਼ਮੀਨ ਦੇਖੋ ਕਿਤਨੀ ਬ੍ਰਾਈਟ ਜੰਮੂ ਵੀ ਲੈ ਜੰਮੂ ਦੋ ਦਿਨ ਦਿਖਾ ਲੈਣੇ ਭਾਵੇਂ ਦਿਖਾ ਲੈਣੇ ਲੋ ਜੀ ਲਾਲ ਬੁਲੀਆਂ ਸਭ ਦੀ ਤਰਫੋਂ ਆਇਆ ਬੱਚਾ ਜੀ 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 ਮਾਸ਼ਾਅੱਲਾ ਮਾਸ਼ਾਅੱਲਾ ਲੋ ਜੀ ਇਹ ਦੂਸਰਾ ਘਰ ਆ ਜਿੱਥੇ ਲਾਲ ਬੁਲੀਆਂ ਕਬੂਤਰ ਆ ਬਲਕਿ ਤੀਸਰਾ ਇੱਕ ਹਾਜੀ ਅਮਰ ਸਾਹਿਬ ਦੇ ਕੋਲ ਨੇ ਔਰ ਇੱਕ ਕੀ ਉਹਦਾ ਨਾਮ ਸਾਕਬ ਬਾਈ ਦੇ ਕੋਲ ਨੇ ਔਰ ਦੇਖੋ ਕੈਸੇ ਲੋਕ ਲੱਗੇ ਹੋਏ ਨੇ ਅੰਦਰੋਂ ਬਹੁਤ ਖੂਬ ਲਓ ਜੀ ਜੀ ਨੈਕਸਟ ਜੰਮੂ ਦਾ ਜੰਮੂ ਦਿਖਾਓ ਸਰ ਉਹ ਜੀ ਇਹ ਜੰਮੂ ਕਬੂਤਰ ਰਾਣਾ ਸਾਹਿਬ ਦੇ ਕੋਲ ਜੇਠ 'ਚ 8-8 ਵਜੇ ਤੱਕ ਬੈਠਾ ਹੈ ਇਹ ਉਹਦਾ ਪੁੱਤਰ ਹੈ ਕਿ ਭਰਾ ਹੈ ਇਹ ਕਜ਼ਨ ਹੈ ਇਹ ਉਹਦਾ ਕਜ਼ਨ ਹੈ ਇੱਕ ਹੀ ਬਰੀਡ ਆ ਬਿਲਕੁਲ ਸੇਮ ਭਾਈ ਹੋ ਗਿਆ ਨਾ ਹਾਂਜੀ ਬਸ ਲਓ ਸਰ ਜੀ ਦੇਖੋ ਕੈਸਾ ਕਬੂਤਰ ਹੋਇਆ ਇਹ ਮੇਰੇ ਕੋਲ ਜੇਲ੍ਹ 'ਚ 7-9 ਤੱਕ ਬੈਠੇ ਅਤੇ 80-7-38 ਜੀ ਸਰ ਜੀ ਕੁੰਦਾ ਖੋਲੋ ਮਾਸ਼ਾਅੱਲਾ ਮਾਸ਼ਾਅੱਲਾ 114 ਬੰਦੇ ਵਾਚਿੰਗ ਵਿਊਜ਼ ਨੇ ਸਾਡੇ ਨਾਲ ਜੰਮੂ
ਜੰਮੂ ਇਨ ਕਰਾਚੀ ਯੈਸ ਓਕੇ ਜਿਮੀ ਨਿਸ਼ਮ ਜ਼ਿਲ੍ਹੇ ਸ਼ਾਹ ਜੀ ਉਹਨਾਂ ਨੇ ਕਬੂਤਰ ਦਾ ਨਾਂ ਰੱਖਿਆ ਦੂਜੇ ਹੱਥ ਫੜੋ ਕਿਆ ਬਾਤ ਹੈ ਜੀ ਮੇਰਾ ਖਿਆਲ ਹੈ ਉਹ ਕਬੂਤਰ ਜਿਹਦਾ ਕੁੰਦਾ ਮੈਨੂੰ ਬਹੁਤ ਪਸੰਦ ਹੈ ਹਲੇ ਕੁੰਦਾ ਪਰ ਤੁਸੀਂ ਖੋਲਿਆ ਨਹੀਂ ਹੈ ਬਸ ਮੈਨੂੰ ਬਹੁਤ ਪਸੰਦ ਹੈ ਜੀ ਭਾਈ ਜੀ ਕੁੰਦਾ ਖੋਲੋ ਯਾਰ ਕੁੰਦਾ ਮੈਨੂੰ ਬਹੁਤ ਪਸੰਦ ਹੈ ਹੈ ਹੀ ਵੀ ਆਈ ਪੀ ਹੈ ਹੀ ਬਹੁਤ ਅੱਛਾ ਔਰ ਅੰਦਰੋਂ ਬਾਹਰੋਂ ਚੰਗਾ ਜ਼ਬਰਦਸਤ ਲੋ ਦੋਸਤੋ ਮਤਲਬ ਇਹਦੀ ਇਹਦੀ ਕਲਿੱਕ ਰੱਖਣ ਵਾਲੀ ਹੈ ਇਹਦੇ ਪਹਿਲੇ ਬਾਰ ਤੋਂ ਲੈ ਕੇ ਦਸਵੇਂ ਤੱਕ ਜੀ ਦੋਸਤੋ ਲਵੋ ਫਿਰ ਸਕਰੀਨਸ਼ਾਟ ਇਹਦਾ ਸਕਰੀਨਸ਼ਾਟ ਲੈਣ ਵਾਲਾ ਚੈਂਪੀਅਨਸ਼ਿਪ ਇੱਥੋਂ ਸ਼ੁਰੂ ਹੋ ਗਈ ਇੱਥੇ ਹੀ ਮੁੱਕਦੀ ਹੈ ਬਿਲਕੁਲ ਠੀਕ ਅਲਹਮਦੁਲਿਲਾ ਅੱਲਾ ਦੇ ਫਜ਼ਲ ਮਤਲਬ ਮੈਂ ਜਿਹੜੇ ਅੱਛੇ ਕਬੂਤਰ ਉੜਦੇ ਦੇਖੇ ਅਤੇ ਮਤਲਬ ਹਰ ਇਨਸਾਨ ਕਾਪੀ ਕਰਦਾ ਅੱਛੇ ਕਬੂਤਰ ਦੇ ਪਰ ਨੂੰ ਜੇ ਵੋ ਅਤੇ ਇਹਦੇ ਪਰ ਉਹਦੇ ਨਾਲ ਮਿਲਦੇ ਜੁਲਦੇ ਆ ਮਾਸ਼ਾਅੱਲਾ ਬਹੁਤ ਅੱਛਾ ਫੈਦਰ ਆ ਔਰ ਆਰ ਪਾਰ ਨਜ਼ਰ ਆ ਰਿਹਾ ਹਰ ਪਰ ਦੇ ਪਿੱਛੇ ਜਿਹੜਾ ਪਾਰ ਆ ਉਹ ਵੀ ਨਜ਼ਰ ਆ ਰਿਹਾ ਅਤੇ ਬਾਕੀ ਮਾਸ਼ਾਅੱਲਾ ਅੱਛਾ ਫਾਇਦਾ ਜੀ ਸਾਈ ਦਿਖਾਓ ਵਿੱਚ ਤੁਹਾਨੂੰ ਪਤਾ ਕਿਸੇ ਵੇਲੇ ਬੰਦੇ ਦਾ ਗਲਤ ਵੀ ਹੋ ਜਾਂਦਾ ਟਾਰਗੇਟ ਜੀ ਜੀ ਬਿਲਕੁਲ ਬਿਲਕੁਲ ਲਓ ਸਰ ਮਾਸ਼ਾਅੱਲਾ ਸਾਕਬ ਭਾਈ ਦੇ ਕੋਲ ਟੈਡੀ ਬਹੁਤ ਅੱਛੇ ਕਬੂਤਰ ਨੇ ਬੜੇ ਜੀ ਉਮਰ ਭਾਈ ਕੀ ਕਹਿਣ ਲੱਗੇ ਹੋ ਉਸਤਾਦ ਸਾਕਿਬ ਸ਼ਰਾਫ ਦੇ ਵਾਈਟ ਗੋਲਡ ਤੋਂ ਟੈਡੀ ਕਬੂਤਰ ਵਾਈਟ ਗੋਲਡ ਮਾਸ਼ਾਅੱਲਾ ਇਹ ਰਿਜ਼ਲਟਡ ਕਬੂਤਰ ਹੈ ਨਾ ਇਹਨਾਂ ਨੇ ਮੇਰਾ ਖਿਆਲ ਹਾਂਜੀ ਰਿਜ਼ਲਟਡ ਕਬੂਤਰ ਇਸਕਾ ਕੁੰਦਾ ਜੀ ਕੁੰਦਾ ਮਾਸ਼ਾਅੱਲਾ ਬੜਾ ਤਗੜਾ ਪਾਰਾ ਅੰਦਰੋਂ ਹੀ ਪਹਿਲਾਂ ਹੀ ਬਸ ਉਹ ਗੱਲ ਮੈਂ ਅੱਗੇ ਦੱਸੀ ਕਿ ਬਾਹਰੋਂ ਵੀ ਤਿੰਨ ਬੜੇ ਜਿਹੜੇ ਬਹੁਤ ਅੱਛੇ ਕਬੂਤਰਾਂ ਦੇ ਤੁਸੀਂ ਉੱਡ ਕੇ ਨਿਕਲ ਕੇ ਬਹਿੰਦੇ ਹੋ ਉਹਨਾਂ ਦੇ ਪਰ ਦੇਖੋ ਤੇ ਉਹਨੂੰ ਕਾਪੀ ਕਰੋ ਉਹਨੂੰ ਕਾਪੀ ਕਰੋ ਕਲਰਫੁਲ ਜੀ ਭਾਈ ਲਓ ਜੀ ਇਹ ਕਬੂਤਰ ਬਹੁਤ ਹੀ ਇੰਟੈਲੀਜੈਂਟ ਹੈ ਔਰ ਇਹਦਾ ਮੈਂ ਸ਼ੌਕ ਕੀਤਾ ਸੀ ਇਹ ਜਿੰਨੇ ਵੀ ਬੱਚੇ ਕੱਢੇਗਾ ਨਾ ਉਹ ਬਰੀਡਰ ਵੀ ਹੋਣਗੇ ਔਰ ਫਲਾਇਰ ਵੀ ਹੋਣਗੇ ਔਰ ਜ਼ਾਇਆ ਵੀ ਨਹੀਂ ਹੋਣਗੇ ਮੇਰਾ ਖਿਆਲ ਤੁਸੀਂ ਅੱਖ ਦੇ ਰਿੰਗ ਤੋਂ ਗੱਲ ਕਰ ਰਹੇ ਅੱਛਾ ਜੀ ਉਸਤਾਦ ਮੁਸਤਫਾ ਅੱਡੇ ਵਾਲੇ ਦੀ ਤਰਫੋਂ ਗੋਗੇ ਵਾਲੇ ਔਰ ਮੈਨੂੰ ਬਹੁਤ ਬਹੁਤ ਪਸੰਦ ਹੈ ਮਾਸ਼ਾਅੱਲਾ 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 ਇੱਥੇ ਅਲਾਉਡ ਹੈ ਨਾ ਉੱਡਣਾ ਭਾਜੀ ਨਹੀਂ ਅਲਾਉਡ ਹੋਣ ਨਹੀਂ ਨਾ ਹੋਣ ਲੇਕਿਨ ਸੀ ਆਪਣੇ ਸ਼ੌਕ ਲਈ ਰੱਖੇ ਆ ਨਹੀਂ ਵੈਸੇ ਮੈਂ ਪੁੱਛ ਰਿਹਾ ਨਹੀਂ ਅਲਾਉ ਲੇਕਿਨ ਗਲਵੇ ਕਬੂਤਰ ਨੇ ਜੀ ਬਹੁਤ ਹੀ ਅੱਛੇ ਕਬੂਤਰ ਪਰਵਾਜ਼ਾਂ ਅੱਛੀਆਂ ਨੇ ਉਮਰ ਭਾਈ ਪਰਵਾਜ਼ਾਂ ਹੁਣ ਚੈੱਕ ਕਰਾਂਗੇ ਅੱਲਾ ਕਰਕੇ ਅੱਛਾ ਨਵੇਂ ਨੇ ਲਿਆ ਜੀ ਜੀ ਸਰ ਲਾਸਟ ਕਬੂਤਰ ਹੈ ਜੀ ਸਾਡੇ ਉਸਤਾਦ ਨਾਲ ਦਾ ਗਿਫਟ ਹੈ ਅਸੀਂ ਇਹਨਾਂ ਦੇ ਪਹਿਲੇ ਜੀ ਸਰ ਮੂੰਹ ਦਿਖਾਣਾ ਜੀ ਜੀ ਖਾਣਾ ਤਿਆਰ ਹੈ ਦੋਸਤਾਂ ਦਾ ਔਰ ਉਹ ਇੰਤਜ਼ਾਰ ਕਰ ਰਿਹਾ ਉਹ ਦਿਖਾਣਾ ਦਿਖਾਏ ਮਾਸ਼ਾਅੱਲਾ ਜੀ ਭਾਈ ਕੁੰਦਾ ਵੀ ਖੋਲੋ ਕਿਤਾਬ ਕਿਤਾਬ ਗੁੱਡ ਸ਼ਾਟ ਜੀ ਭਾਈ ਦਿਖਾਓ ਇਹ ਦਿਖਾਓ ਜੀ ਸੋਹਣਾ ਦਿਖਾਓ ਜੀ ਇਹਦਾ ਕੀ ਨਾਮ ਹੈ ਸਨਸ਼ਾਈਨ ਬ੍ਰੀਡ ਸਨਸ਼ਾਈਨ ਲੈਂਥਾਂ ਤੇ ਬੜੀਆਂ ਅੱਛੀਆਂ ਨੇ ਕਰਾਚੀ 'ਚ ਕਬੂਤਰ ਕਾਮਯਾਬ ਵੀ ਹੋਵੇ ਜਿਹਦੀ ਲੈਂਥ ਵੀ ਹੋਵੇ ਜਿਹਦਾ ਸੀਨਾ ਵੀ ਹੋਵੇ ਔਰ ਜਿਹਦਾ ਸਾਈਜ਼ ਵੀ ਅੱਛਾ ਹੋਵੇ ਛੋਟੇ ਸਾਈਜ਼ ਦਾ ਕਬੂਤਰ ਘੱਟ ਲੈਂਥ ਦੇ ਪਰਾਂ ਦਾ ਕਬੂਤਰ ਦਾ ਕਰਾਚੀ 'ਚ ਬਹੁਤ ਘੱਟ ਰਿਜ਼ਲਟ ਆਏਗਾ ਦਮ ਦੇ ਵਿਚਲੇ ਪਰ ਵੱਡੇ ਵੀ ਹੋਣ ਹਾਂਜੀ ਮਾਸ਼ਾਅੱਲਾ ਜੀ ਅੰਦਰੋਂ ਬਾਹਰੋਂ ਕਬੂਤਰ ਚੰਗਾ ਬਹੁਤ ਵਧੀਆ ਕਬੂਤਰ ਜੀ ਸਾਕਬ ਭਾਈ ਆਖਰ ਦੇ ਉੱਤੇ ਦੋਸਤਾਂ ਦਾ ਸ਼ੁਕਰੀਆ ਅਦਾ ਕਰਦੇ ਹੋ ਕੀ ਕਹਿਣਾ ਚਾਹੋਗੇ ਸ਼ੌਕ ਦੇ ਹਵਾਲੇ ਨਾਲ ਔਰ ਨਿਊ ਜਿਹੜਾ ਨਵਾਂ ਸਾਲ ਹੈ ਇਹਦੇ ਹਵਾਲੇ ਨਾਲ ਕੋਈ ਆਪਣੀ ਜਿਹੜੀ ਹੈ ਬੈਸਟ ਵਿਸ਼ਿਜ਼ ਹੈ ਸਭ ਤੋਂ ਵੱਡੀ ਗੱਲ ਇਹ ਕਿ ਪੂਰੇ ਪਾਕਿਸਤਾਨ ਲਈ ਅੱਛਾ ਹੋਵੇ ਆਮੀਨ ਜਿਹੜੇ ਮਤਲਬ
ਮੁਨਾਫਕ ਨੇ ਜੀ ਓਹਨਾ ਨੂੰ ਇੱਕ ਦੋ ਵਾਰੀ ਸਮਝਾਵਾਂਗੇ ਕਿ ਬਾਈ ਸਮਝੋ ਕਿ ਇੰਨੀ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਚੰਗੇ ਮਾੜੇ ਲੋਕ ਹਰ ਜਗ੍ਹਾ ਹੁੰਦੇ ਹੀ ਆ ਸਕ ਬਾਈ ਇੱਕ ਹੋਰ ਗੱਲ ਪੁੱਛਣਾ ਚਾਹਵਾਂਗਾ ਸ਼ੌਕ ਦਾ ਕਰਾਚੀ ਦੇ ਵਿੱਚ ਦੋ ਤਿੰਨ ਗਰੁੱਪ ਨੇ ਤੇ ਤੁਸੀਂ ਕਿਸ ਗਰੁੱਪ ਦੇ ਨਾਲ ਬਿਲੋਂਗ ਕਰਦੇ ਮੈਂ ਹਰ ਅੱਛੇ ਬੰਦੇ ਦੀ ਇੱਜ਼ਤ ਕਰਨਾ ਹਰ ਅੱਛੇ ਸ਼ੌਕੀਨ ਦੀ ਠੀਕ ਹੈ ਇਹ ਕੋਈ ਸਾਡੇ ਤੇ ਕੋਈ ਮਤਲਬ ਕੋਈ ਲਾਜ਼ਮ ਨਹੀਂ ਹੈ ਕਿ ਹਾਂ ਕਬੂਤਰਬਾਜ਼ੀ ਕਰਨੀ ਹੈ ਇੱਕ ਸ਼ੌਕ ਕਿ ਇੱਕ ਸ਼ੌਕ ਨੂੰ ਸ਼ੌਕ ਦੀ ਤਰ੍ਹਾਂ ਲੈਣਾ ਚਾਹੀਦਾ ਔਰ ਦਲੇਰ ਪਲੇਅਰ ਦੀ ਮੈਂ ਇੱਜ਼ਤ ਕਰਨਾ ਵਾਂ ਯਾਨੀ ਕਿ ਤੁਸੀਂ ਕਹਿੰਦੇ ਹੋ ਵੀ ਜਿਹੜਾ ਅੱਛਾ ਸ਼ੌਕ ਕਰੇ ਮੈਂ ਉਹਦੇ ਨਾਲ ਸ਼ੌਕ ਕਰਾਂਗਾ ਉਹਦੀ ਉਹਦੇ ਨਾਲ ਆ ਉਹਦੀ ਇੱਜ਼ਤ ਕਰਦਾ ਇਸ ਤੋਂ ਹਟ ਕੇ ਤਰੀਕੇ ਦੇ ਨਾਲ ਕਿਸੇ ਧੜੇ ਦਾ ਕਿਸੇ ਐਸੋਸੀਏਸ਼ਨ ਦਾ ਕਿਸੇ ਗਰੁੱਪ ਦਾ ਕੋਈ ਮੁਖਾਲਫਤ ਨਹੀਂ ਹਰ ਬੰਦੇ ਦੀ ਇੱਜ਼ਤ ਕਰਨੇ ਆ ਮਤਲਬ ਸਾਡੇ ਜਿੰਨੇ ਸੀਨੀਅਰ ਨੇ ਸਾਰੇ ਕਾਬਲੇ ਇਤਰਾਮ ਨੇ ਜੀ ਠੀਕ ਹੈ ਬਾਕੀ ਇੱਜ਼ਤ ਜ਼ਿਲ੍ਹਾ ਦਾ ਖੁਦਾ ਦੇ ਹੱਥ ਜੀ ਠੀਕ ਹੋ ਗਿਆ ਸਰ ਬਹੁਤ ਸ਼ੁਕਰੀਆ ਜੀ ਦੋਸਤੋ ਖਾਣਾ ਇੰਤਜ਼ਾਰ ਕਰ ਰਿਹਾ ਸਭ ਦਾ ਔਰ ਮੈਂ ਲਾਸਟ ਦੇ ਉੱਤੇ ਉਮਰ ਭਾਈ ਕਰ ਦਿਓ ਕੀ ਆ ਜਿੰਦਾਬਾਦ ਲੋ ਜੀ ਔਰ ਉਮਰ ਭਾਈ ਕੋਈ ਗੱਲ ਕਰਨਾ ਚਾਹ ਰਹੇ ਜੀ ਉਮਰ ਭਾਈ ਕੀ ਕਹਿਣਾ ਚਾਹੋਗੇ ਕੁਛ ਵੀ ਨਹੀਂ ਬਸ ਮਾਸ਼ਾਅੱਲਾ ਬੜਾ ਮਜ਼ਾ ਆਇਆ ਜੀ ਕੀ ਕਹਿ ਰਹੇ ਸੀ ਪੋਜੀਸ਼ਨ ਵੱਲੋਂ ਪੋਜੀਸ਼ਨ ਮਾਸ਼ਾਅੱਲਾ ਕੀ ਪੋਜੀਸ਼ਨ ਆਈਆਂ ਤੁਹਾਡੀਆਂ ਪੋਜੀਸ਼ਨ ਆਈ ਆਈਆਂ ਨੇ ਆਪਣੀ ਮਾਸ਼ਾਅੱਲਾ ਅਬੂ ਧਾਬੀ ਅਲਾਈਅੰਸ ਤੋਂ ਲਾਇਆ ਸੀ ਦੂਜੀ ਪੋਜੀਸ਼ਨ ਆਈ ਸੀ ਮਾਸ਼ਾਅੱਲਾ ਪਹਿਲਾਂ ਤਾਂ ਬਸ ਚੱਕ ਓਪਨ ਕੀਤੀ ਸੀ ਔਰ ਕਰਾਚੀ ਗ੍ਰੈਂਡ ਲਾਈਨਸ ਹੈ ਆਪਾਂ ਦੋ ਗਰੁੱਪਾਂ ਦਾ ਸ਼ੋਅ ਕਰੀਦਾ ਸੀ ਕਰਾਚੀ ਗ੍ਰੈਂਡ ਲਾਈਨਸ ਸਰਦਾਰ ਅਬਦੁਲ ਕਰੀਮ ਖਾਨ ਦੇ ਸਰਪ੍ਰਸਤੇ ਆਲਾ ਨੇ ਮਾਸ਼ਾਅੱਲਾ ਬੜਾ ਅੱਛਾ ਸ਼ੋਅ ਕਰਦੇ ਨੇ ਮਜ਼ਾ ਆਉਂਦਾ ਉਹਨਾਂ ਨਾਲ ਸ਼ੋਅ ਕਰਨ ਦਾ ਔਰ ਮਾਸ਼ਾਅੱਲਾ ਬੜੇ ਅੱਛੇ ਇਨਸਾਨ ਦਲੇਰ ਪਲੇਅਰ ਮਾਸ਼ਾਅੱਲਾ ਉਹਨਾਂ ਨਾਲ ਸ਼ੋਅ ਕਰਦੇ ਉਹਨਾਂ ਦੀ ਇਹ ਵੀ ਸ਼ੋਅ ਪਰਵਾਜ ਸਾਡੀ ਥਰਡ ਪੋਜੀਸ਼ਨ ਆਈ ਸੀ ਔਰ ਅਬੂ ਧਾਬੀ ਸਾਡੇ ਕੱਪ 'ਚ ਚੌਥੀ ਪੋਜੀਸ਼ਨ ਆਈ ਸੀ ਅੱਗੋਂ ਇਨਸ਼ਾਅੱਲਾ ਹਰ ਕੀ ਆਪਣਾ ਲੋੜਦਾ ਤੁਸੀਂ ਫੜੋ ਮੋਬਾਈਲ ਤੇ ਜਰਾ ਆਪਣੇ ਖੁੱਡਿਆਂ ਦਾ ਵੀ ਸ਼ੋਅ ਕਰਾਓ ਅੰਦਰਲੇ ਕਬੂਤਰਾਂ ਦਾ ਵੀ ਸ਼ੋਅ ਕਰਾਓ ਜੀ ਜੀ ਮਾਸ਼ਾਅੱਲਾ ਮੈਂ ਖਲੀਫਾ ਉਮਰ ਸੁਲਤਾਨ ਸ਼ੋਅ ਕਰਵਾ ਰਿਹਾ ਆਪਣੀ ਛੱਤ ਕਾ ਜੀ ਜੀ ਖਾਣੇ ਕਾ ਟਾਈਮ ਹੁਆ ਖਾਣਾ ਕਾ ਟਾਈਮ ਹੈ ਜੀ ਮਾਸ਼ਾਅੱਲਾ ਸਾਰੇ ਖਾਣਾ ਖਾਣੇ ਲੱਗੇ ਹਾਂ ਇਹ ਹਮਾਰਾ ਖਾਲਦ ਭਾਈ ਸਰ ਕੀ ਹਾਲ ਹੈ ਠੀਕ ਹੈ ਇਸੀ ਕੇ ਸਾਥ ਜ਼ਿਆਦਾ ਚਾਹਤੇ ਹੈ ਸਭ ਭਾਈਓ ਅੱਲਾ ਹਾਫਿਜ਼ ਜੀ ਰਾਣਾ ਭਾਈ ਦਰਵਾਜ਼ਾ ਖੋਲੋ ਜੀ ਮਾਸ਼ਾਅੱਲਾ ਜੀ ਅਪ੍ਰੈਲ ਕੇ ਲੀਏ ਮਾਸ਼ਾਅੱਲਾ ਸ਼ੋਅ ਕੇ ਲੀਏ ਬੱਚੇ ਛੋੜ ਰਹੇ ਤਿਆਰੀ ਕੇ ਲੀਏ ਅਭੀ ਜੋੜੇ ਲਗਾਏ ਥੇ ਜੋੜੇ ਤੋੜੇ ਹੋਏ ਥੇ ਕੁਛ ਬਿਮਾਰੀ ਕੀ ਵਜ੍ਹਾ ਸੇ ਇਸਲੀਏ ਮਾਸ਼ਾਅੱਲਾ ਅਭੀ ਛੋੜੇ ਹੈ ਬੱਚੇ ਉਮੀਦ ਹੈ ਅੱਲਾ ਖੈਰ ਕਰੇਗਾ ਆਪ ਸਭ ਬਾਈ ਦੁਆ ਕਰਨਾ ਸਭ ਦਵਾਈਓ ਬਾਈਓ ਕੀ ਦੁਆ ਸੇ ਅੱਛਾ ਸ਼ੌਕ ਹੋਗਾ ਅੱਛਾ ਸ਼ੌਕ ਦੇਖਣੇ ਕੋ ਮਿਲੇਗਾ ਮਾਸ਼ਾਅੱਲਾ ਬੱਚੇ ਛੋੜੇ ਨੇ 2022 ਅਪ੍ਰੈਲ ਪੱਚੀਸ ਬੱਚੇ ਛੋੜੇ ਅੱਲਾ ਖੈਰ ਕਰੇਗਾ ਔਰ ਯੇ ਮਾਸ਼ ਇਨਸ਼ਾਅੱਲਾ ਹਮੇਂ ਉੜ ਕੇ ਦਿਖਾਏਗਾ ਔਰ ਮਜ਼ਾ ਆਏਗਾ ਸਭ ਸ਼ੌਕੀਨੋ ਬਾਈਓ ਕੋ ਦੇਖਣੇ ਕਾ
कराची में माशाल्लाह हमारे बहुत अच्छे शौकीन खिलाड़ी हैं और माशाल्लाह हमें इधर खेलने का बहुत मज़ा आ रहा है। बहुत अच्छे दलेर प्लेयर हमें मिले खेलने के लिए, उनके साथ हमें बहुत अच्छा मज़ा आ रहा है खेलने का। अच्छे शौकीन के साथ खेलने हार और जीत गेम का हिस्सा है माशाल्लाह, और अच्छे शौकीन से हारे भी हारने में मज़ा आता है। और सब भाइयों से रिक्वेस्ट है कि कबूतरबाजी की अच्छी तरह करें माशाल्लाह, और हमारे लिए दुआ करें। ये माशाल्लाह छत का व्यू है, ये खाना खा रहे हैं सब भाई। फिनिश।